कबीर लूटना है ता लूट लै, राम नाम है लूट, फिर पाछै पछताओगे, प्राण जाहेंगे छूट। ਜਿਹੜਾ ਸੱਚ ਦਾ ਗਿਆਨ ਹੈ, ਜਿਹੜਾ ਆਤਮ ਗਿਆਨ ਹੈ, ਉਹਦੀ ਲੁੱਟਣੀ ਚਾਹੀਦੀ ਹੈ। ਭਾਵ ਉਹਦਾ ਗਿਆਨ ਇਕੱਠਾ ਕਰਨਾ ਚਾਹੀਦਾ ਹੈ। ਇਹੋ ਅਸਲੀ ਲੁੱਟ ਹੈ। ਨਹੀਂ ਤਾਂ ਫਿਰ ਪਾਛੇ ਪਛਤਾਓਗੇ, ਨਹੀਂ ਤਾਂ ਬਾਅਦ ਵਿੱਚ ਪਛਤਾਉਣਾ ਪਵੇਗਾ ਜਦੋਂ ਪ੍ਰਾਣ ਛੁੱਟ ਗਏ। ਕਿਉਂਕਿ ਜਿਹੜੀ ਲੁੱਟਣੀ ਸੀ ਉਹ ਲੁੱਟੀ ਨਹੀਂ ਹੈ। ਸੰਸਾਰੀ ਪਦਾਰਥਾਂ ਦੀ ਲੁੱਟ ਹੈ ਜਾਂ ਸੰਸਾਰੀ ਗਿਆਨ ਹੈ, ਉਹ ਨਾਲ ਜਾਣ ਵਾਲਾ ਨਹੀਂ ਹੈ। ਪ੍ਰਾਣ ਛੁੱਟਣ ਤੋਂ ਬਾਅਦ ਪਛਤਾਵਾ ਹੋਵੇਗਾ ਕਿ ਰਾਮ ਨਾਮ ਲੈਣ ਵਿੱਚ ਕਿਉਂ ਗਲਤੀ ਕੀਤੀ। ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਘਰ ਲਾਵੈ ਆਗ, ਪਾਂਚੋ ਲੜਕਾ ਜਾਰ ਕੈ, ਰਹਿ ਰਾਮ ਲਿਵ ਲਾਗ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਐਸਾ ਕੋਈ ਪੈਦਾ ਨਹੀਂ ਹੋਇਆ ਜਿਸ ਨੂੰ ਰਾਮ ਪਦਾਰਥ ਮਿਲਿਆ ਹੋਵੇ ਅਤੇ ਅੰਦਰ ਮਾਇਆ ਦੀਆਂ ਛਾਵਾਂ ਹੋਣ। ਜਿਸ ਨੇ ਹਿਰਦੇ ਵਿੱਚ ਮਾਇਆ ਦੀ ਅੱਗ ਬਾਲੀ ਹੋਈ ਹੈ, ਉਸ ਦੇ ਅੰਦਰ ਸੱਚ ਦਾ ਗਿਆਨ ਪੈਦਾ ਨਹੀਂ ਹੁੰਦਾ। ਕਿਉਂਕਿ ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਚਾਹੇ ਮਾਇਆ ਦਾ ਅੰਦਰ ਮੋਹ ਪੈਦਾ ਕਰ ਲਓ ਅਤੇ ਚਾਹੇ ਸੱਚ ਦਾ ਗਿਆਨ ਲੈ ਲਓ। ਦਸਮ ਪਿਤਾ ਦਾ ਵੀ ਵਚਨ ਆਉਂਦਾ ਹੈ, ਕਾਮਨਾ ਅਧੀਨ ਕੈਸੇ ਪਾਵੇ ਭਗਵਾਨ ਕੋ, ਕਿ ਜਿਹਦੇ ਅੰਦਰ ਮਾਇਆ ਦੀਆਂ ਛਾਵਾਂ ਹੁੰਦੀਆਂ ਹਨ ਉਹ ਭਗਵਾਨ ਨੂੰ ਨਹੀਂ ਪਾ ਸਕਦਾ। ਭਾਉ ਭਗਤ ਭਗਵਾਨ ਹਿਤ, ਮਾਇਆ ਲਿਪਤ ਨ ਰੰਚ, ਬਿਰਲੇ ਪਾਈਏ ਨਾਨਕਾ, ਜੋ ਨਾ ਰਚੇ ਪ੍ਰਪੰਚ। ਜਿਨ੍ਹਾਂ ਨੂੰ ਸੱਚ ਦੇ ਨਾਲ ਪ੍ਰੇਮ ਹੁੰਦਾ ਹੈ ਉਹ ਮਾਇਆ ਦੇ ਪ੍ਰਪੰਚ ਗੁਰਦੁਆਰੇ ਨਹੀਂ ਬਣਾਉਂਦੇ, ਬਹੁਤੀਆਂ ਭੀੜਾਂ ਇਕੱਠੀਆਂ ਨਹੀਂ ਕਰਦੇ, ਕੁੰਭੇ ਚੱਲਦੇ ਹਨ। ਪਾਂਚੋਂ ਲੜਕਾ ਜਾੜ ਕੇ, ਪੰਜੇ ਲੜਕੇ ਜਲਾ ਕੇ, ਭਾਵ ਪੰਜੇ ਵਿਕਾਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਬ੍ਰਹਮ ਅਗਨੀ ਨਾਲ ਜਲਾ ਦੇਵੇ ਅਤੇ ਆਪਣੇ ਮੂਲ ਰਾਮ ਦੇ ਨਾਲ ਲਿਵ ਲਾ ਲਵੇ। ਕਿਉਂਕਿ ਜਿਹੜੇ ਆਪਣੇ ਅੰਦਰ ਵਿਕਾਰ ਹਨ ਉਹਨਾਂ ਨੂੰ ਜਿਹੜਾ ਜਾਲਣਾ ਹੈ, ਮਾਇਆ ਦੀ ਇੱਛਾ ਨੂੰ ਜਿਹੜਾ ਜਾਲਣਾ ਹੈ, ਤਾਂ ਹੀ ਰਾਮ ਨਾਮ ਭਾਵ ਰਾਮ ਦੇ ਉਪਦੇਸ਼ ਨਾਲ ਜੁੜਿਆ ਜਾ ਸਕਦਾ ਹੈ, ਜੇ ਉਹਨਾਂ ਨੂੰ ਹਿਰਦੇ ਵਿੱਚੋਂ ਉਹਨਾਂ ਦੀ ਮਨੌਤ ਨੂੰ ਖਤਮ ਕਰੀਏ। ਪਰ ਜਿਹੜਾ ਇਹ ਕਰ ਲੈਂਦਾ ਹੈ ਉਹਦੀ ਰਾਮ ਦੇ ਨਾਮ ਨਾਲ ਲਿਵ ਲੱਗ ਜਾਂਦੀ ਹੈ। ਕੋ ਹੈ ਲੜਕਾ ਵੇਚਈ, ਲੜਕੀ ਵੇਚੈ ਕੋਈ, ਸਾਂਝਾ ਕਰੇ ਕਬੀਰ ਸਿਉ, ਹਰ ਸਿਉ ਬੰਝ ਕਰੇ। ਕੋਈ ਗਿਆਨ ਵੇਚਦਾ ਹੈ ਅਤੇ ਕੋਈ ਵਿੱਦਿਆ ਵੇਚਦਾ ਹੈ, ਪਰ ਕੋਈ ਵਿਰਲਾ ਹੀ ਹੁੰਦਾ ਜਿਹੜਾ ਆਪਣਾ ਮੂਲ ਹੈ ਉਹਦੇ ਨਾਲ ਵੰਡ ਕਰਦਾ ਹੈ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰਦਾ ਹੈ, ਆਪਣੇ ਆਪੇ ਦਾ ਗਿਆਨ ਲੈਂਦਾ ਹੈ। ਹੁਣ ਵਿੱਦਿਆ ਅਤੇ ਗਿਆਨ ਦਾ ਫਰਕ ਵੀ ਸਮਝਣਾ ਜ਼ਰੂਰੀ ਹੈ। ਵਿੱਦਿਆ ਜਿਹੜੀ ਹੁੰਦੀ ਆ ਕਿਸੇ ਦੀ ਸਰੀਰ ਦੇ ਉੱਤੇ ਜਿਹੜਾ ਕੰਟਰੋਲ ਹੈਗਾ, ਜਿਵੇਂ ਕੋਈ ਲਿਖਾਈ ਬਹੁਤ ਸੁੰਦਰ ਲਿਖਦਾ, ਇਹਦਾ ਮਤਲਬ ਉਹਦੇ ਹੱਥਾਂ 'ਤੇ ਬਹੁਤ ਵਧੀਆ ਕੰਟਰੋਲ ਹੈ ਅਤੇ ਇਹ ਵਿੱਦਿਆ ਹੈ। ਹੁਣ ਜਿਹੜਾ ਗਿਆਨ ਹੈ, ਗਿਆਨ ਜਿਹੜਾ ਹੈਗਾ ਜਿਹੜੀ ਸੋਝੀ ਹੈਗੀ ਆ, ਜਿਵੇਂ ਕਿਸੇ ਨੇ ਕੋਈ ਪ੍ਰੋਫੈਸ਼ਨ ਨੂੰ, ਜਿਵੇਂ ਡਾਕਟਰੀ ਦਾ ਗਿਆਨ ਹੈ ਜਾਂ ਇੰਜੀਨੀਅਰ ਹੈ, ਜਿਹੜੀ ਉਹਨੇ ਵਿੱਚੋਂ ਸੋਝੀ ਪ੍ਰਾਪਤ ਕੀਤੀ ਹੁੰਦੀ ਹੈ, ਉਹ ਜਿਹੜਾ ਗਿਆਨ ਹੁੰਦਾ ਹੈਗਾ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਜਦੋਂ ਵਿੱਦਿਆ ਦੇ ਆਪਾਂ ਵਿਚਾਰ ਕਰਦੇ ਹਾਂ ਫਿਰ ਉਹਦੇ ਵਿੱਚ ਉਹ ਗਿਆਨ ਪੈਦਾ ਹੁੰਦਾ ਹੈ ਅਤੇ ਉਹ ਗਿਆਨ ਜਿਹੜਾ ਹੈਗਾ ਉਹ ਉਪਕਾਰ ਕਰਨ ਵਾਲਾ ਬਣਦਾ ਹੈਗਾ, ਉਹਦੇ ਨਾਲ ਉਪਕਾਰ ਹੁੰਦਾ ਹੈਗਾ। ਹੁਣ ਜੇ ਕਿਸੇ ਨੇ ਡਾਕਟਰੀ ਵਿੱਦਿਆ ਲਈ ਹੈ ਪਰ ਲੋਕਾਂ ਨੂੰ ਠੱਗੀ ਜਾਂਦਾ ਹੈਗਾ, ਉਹ ਵਿੱਦਿਆ ਦਾ ਦੁਰਉਪਯੋਗ ਕਰ ਰਿਹਾ, ਆਪਣੀ ਕਲਾ ਦਾ ਦੁਰਉਪਯੋਗ ਕਰਦਾ ਹੈਗਾ। ਪਰ ਜੇ ਇਹਨੂੰ ਹੁਕਮ ਦੇ ਪਰਮੇਸ਼ਰ ਦੇ ਭਾਣੇ ਵਿੱਚ ਜਿਹੜਾ ਲੋੜਵੰਦ ਹੈ ਉਹਦਾ ਫ੍ਰੀ ਇਲਾਜ ਕਰ ਦੇਵੇ ਤਾਂ ਉਹ ਵਿੱਦਿਆ ਪਰਉਪਕਾਰੀ ਬਣ ਜਾਂਦੀ ਹੈ, ਪਰਉਪਕਾਰ ਕਰਨ ਵਾਲੀ ਬਣ ਜਾਂਦੀ ਹੈ। ਸੰਸਾਰ ਵਿੱਚ ਮੋਸਟਲੀ ਲੋਕ ਵਿੱਦਿਆ ਵੀ ਵੇਚਦੇ ਆ, ਗਿਆਨ ਵੀ ਵੇਚਦੇ ਹੀ ਹਨ, ਪਰ ਕੋਈ ਬਿਰਲਾ ਹੁੰਦਾ ਹੈ ਜਿਹੜਾ ਆਪਣੇ ਆਪੇ ਦਾ ਗਿਆਨ ਲੈਂਦਾ ਹੈ। ਕਬੀਰ ਇਹ ਚੇਤਾਵਨੀ, ਮਤ ਸਹਿਸਾ ਰਹਿ ਜਾਏ, ਪਾਛੈ ਭੋਗ ਜੋ ਭੋਗਵੈ, ਤਿਨ ਕੋ ਗੁੜ ਲੈ ਖਾਏ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਕਿਤੇ ਮਨ ਵਿੱਚ ਇਹ ਸੰਸਾ ਨਾ ਰਹਿ ਜਾਵੇ। ਇਹ ਚੇਤਾਵਨੀ ਹੈ ਸਾਰਿਆਂ ਦੇ ਲਈ ਜਿਹੜੇ ਇੱਥੇ ਪੈਦਾ ਹੋਏ ਹਨ, ਕਿ ਜਿਹੜਾ ਪਾਛੈ ਭੋਗ ਜੋ ਭੋਗਵੈ, ਜਿਹੜੇ ਹੁਣ ਤੱਕ ਸੰਸਾਰੀ ਪਦਾਰਥਾਂ ਦੇ ਭੋਗ ਲਏ ਹਨ ਪਰ ਅਜੇ ਵੀ ਆਪਣੇ ਮੂਲ ਦਾ ਗਿਆਨ ਨਹੀਂ ਲਿਆ, ਤੁਹਾਨੂੰ ਪਤਾ ਨਹੀਂ ਹੈ ਇਹ ਹੁਣ ਤੱਕ ਡੂੰਘਾ ਹੀ ਮਿਲਿਆ ਹੈ, ਕਿਉਂਕਿ ਅੱਗੇ ਜਾਣ ਲਈ ਕੁਝ ਵੀ ਨਹੀਂ ਹੈ। ਕਿਉਂਕਿ ਜੋ ਕੁਛ ਆਪਾਂ ਸੰਸਾਰ ਵਿੱਚ ਇਕੱਠਾ ਕਰਦੇ ਹਾਂ ਉਹ ਅੱਗੇ ਜਾਣ ਵਾਲਾ ਨਹੀਂ ਹੈ। ਆਗੇ ਕੋ ਕਿਛ ਤੁਲਹਾ ਬਾਂਧੋ, ਕਿਆ ਪਰਵਾਸਾ ਧਨ ਕਾ, ਕਹਾਂ ਬਸਾਸਾ ਇਸ ਭਾਂਡੇ ਕਾ, ਇਤਨਾ ਕੋ ਲਾਗੇ ਠਨ ਕਾ। ਅੱਗੇ ਜਾਣ ਵਾਸਤੇ ਕੁਛ ਗਿਆਨ ਲੈਣਾ ਚਾਹੀਦਾ ਹੈ, ਕਿਉਂਕਿ ਜਿਹੜੀ ਅੱਗੇ ਹੈਲਪ ਕਰਨੀ ਹੈ ਸਰੀਰ ਛੱਡਣ ਤੋਂ ਬਾਅਦ, ਜਿਹੜਾ ਗਿਆਨ ਹੈ ਉਹਨੇ ਆਪਣੀ ਮਦਦ ਕਰਨੀ ਹੈ।
ਕਿਆ ਪਰਿਭਾਸ਼ਾ ਧਨ ਦਾ, ਜਿਹੜਾ ਸੰਸਾਰੀ ਧਨ ਹੈਗਾ ਇਹ ਤਾਂ ਅੱਗੇ ਜਾਣਾ ਨਹੀਂ, ਤੇ ਇਸ ਕਰਕੇ ਇਹਦਾ ਆਪਾਂ ਕੋਈ ਠੀਕ ਨਹੀਂ ਰੱਖ ਸਕਦੇ। ਕਹਿੰਦੇ ਇਹ ਭਾਂਡੇ ਦਾ ਕੀ ਭਰੋਸਾ ਹੈਗਾ, ਮਾੜੀ ਜਿਹੀ ਠੋਕਰ ਲੱਗਣੀ ਤੇ ਟੁੱਟ ਜਾਣਾ, ਕਿਉਂਕਿ ਕੱਚੀ ਗਾਗਰ ਸਰ ਪਰ ਫੂਟੇ। ਇਹ ਕੱਚੀ ਗਾਗਰ ਨੇ ਤਾਂ ਫੁੱਟਣਾ ਹੀ ਫੁੱਟਣਾ ਹੈ, ਤੇ ਜੇ ਕੱਚੀ ਨੂੰ ਛੱਡ ਕੇ ਆਪਾਂ ਪੱਕੀ ਗਾਗਰ ਫੜ ਲਈਏ, ਭਾਵ ਪੱਕਾ ਗਿਆਨ, ਪੱਕੀ ਬਾਣੀ, ਗੁਰਮਤਿ ਦਾ ਗਿਆਨ ਲੈ ਲਈਏ ਤਾਂ ਫਿਰ ਇਹ ਟੁੱਟੇਗਾ ਨਹੀਂ। ਪਰ ਜੇ ਅਜੇ ਤੁਸੀਂ ਇਹਨਾਂ ਕੰਮਾਂ ਵਿੱਚ ਲੱਗੇ ਰਹੇ ਹੋ ਤਾਂ ਜਿਹੜੇ ਇਹ ਭੋਗ ਭੋਗਣੇ ਹਨ ਸੰਸਾਰ ਵਿੱਚ, ਇਹ ਇੱਕ ਰੂੰਘੇ ਦੀ ਨਿਆਈ ਹੈ। ਤਾਂ ਧਨ ਜਿਹੜਾ ਉਹ ਨਾਲ ਜਾਣਾ ਨਹੀਂ ਹੈਗਾ, ਭਾਂਡੇ ਨੇ ਟੁੱਟ ਜਾਣਾ, ਸਭ ਕੁਝ ਖਤਮ। ਫਿਰ ਸੰਸਾ ਨਾ ਕਰਿਓ ਕਿ ਕਿਸੇ ਨੇ ਦੱਸਿਆ ਨਹੀਂ। ਜਿਸ ਤਰ੍ਹਾਂ ਪਹਿਲਾਂ ਸਮਿਆਂ ਵਿੱਚ ਕੋਈ ਦੁਕਾਨ ਤੋਂ ਬੱਚਾ ਸਮਾਨ ਲੈਣ ਜਾਂਦਾ ਸੀ ਤਾਂ ਉਹ ਜਿਹੜਾ ਦੁਕਾਨਦਾਰ ਹੁੰਦਾ ਸੀ ਉਹਨੂੰ ਥੋੜ੍ਹਾ ਜਿਹਾ ਕੋਈ ਖਾਣ ਵਾਲੀ ਚੀਜ਼, ਗੁੜ ਜਾਂ ਹੋਰ ਕੋਈ ਆਪਣੀਆਂ ਗੋਲੀਆਂ, ਕੈਂਡੀਆਂ ਜਿਹਨੂੰ ਕਹਿੰਦੇ ਆਪਾਂ, ਉਹ ਦੇ ਦਿੰਦਾ ਸੀ ਤਾਂ ਕਿ ਉਹ ਬੱਚਾ ਗੁੜ ਦੇ ਚਾਅ ਵਿੱਚ ਉਹਦੀ ਦੁਕਾਨ 'ਤੇ ਆਉਂਦਾ ਰਹੇ। ਅਤੇ ਇਹ ਜਿਹੜੇ ਸੰਸਾਰ ਦੇ ਭੋਗ ਨੇ ਇਹ ਇੱਕ ਰੂੰਘੇ ਦੀ ਨਿਆਈ ਹੈ, ਕਿਉਂਕਿ ਨਾਲ ਜਾਣ ਵਾਲੇ ਨਹੀਂ ਹੈ। ਪਰ ਜਿਹੜੀ ਚੀਜ਼ ਨਾਲ ਜਾਣ ਵਾਲੀ ਹੈ ਉਹਦੇ ਬਾਰੇ ਆਪਾਂ ਜਿੰਨਾ ਚਿਰ ਚੇਤਨ ਨਹੀਂ ਹੁੰਦੇ ਉਨਾ ਚਿਰ ਇਹ ਰੂੰਘਾ ਹੀ ਹੈ, ਜੋ ਤੇ ਸੰਸਾਰੀ ਪਦਾਰਥਾਂ ਨੂੰ ਆਪਾਂ ਭੋਗ ਰਹੇ ਹਾਂ। ਕਬੀਰ ਮੈਂ ਜਾਣਿਓ ਪੜ੍ਹਬੋ ਭਲਾ, ਪੜ੍ਹਵੈ ਸਿਓ ਭਲ ਜੋਗ, ਭਗਤ ਨਾ ਛਾਡੋ ਰਾਮ ਕੀ, ਭਾਵੇਂ ਨਿੰਦੋ ਲੋਕ। ਕਿ ਮੈਂ ਸਮਝਿਆ ਸੀ ਕਿ ਜਿਹੜਾ ਪੜ੍ਹਨਾ ਹੈ ਭਲਾ ਹੈ, ਫਿਰ ਪਤਾ ਲੱਗਿਆ ਪੜ੍ਹਨ ਤੋਂ ਭਲਾ ਜਿਹੜਾ ਹੈਗਾ ਉਹ ਯੋਗ ਕਰਨਾ ਹੈਗਾ। ਜਿਵੇਂ ਯੋਗੀ ਯੋਗ ਕਰਦੇ ਸੀ, ਧਿਆਨ ਲਾਉਣਾ। ਪੰਡਿਤ ਜਿਹੜਾ ਹੈਗਾ ਉਹ ਵੀ ਪੜ੍ਹਦਾ ਸੀਗਾ, ਵੇਦ ਪੜ੍ਹ ਪੜ੍ਹ ਪੰਡਿਤ ਮੂਹੇ, ਰੂਪ ਦੇਖ ਦੇਖ ਨਾਰੀ। ਹੁਣ ਜਿਹੜਾ ਪੰਡਿਤ ਹੈਗਾ ਉਹ ਵੀ ਦੇਖਿਆ ਵੀ ਇਹ ਪੜ੍ਹ ਪੜ੍ਹ ਕੇ ਇਹਨੂੰ ਕੋਈ ਫਰਕ ਤਾਂ ਪਿਆ ਨਹੀਂ ਹੈਗਾ, ਅਤੇ ਜਿਹੜੀ ਉਹਦੀ ਬੁੱਧੀ ਹੈਗੀ ਆ ਉਹ ਰੂਪ 'ਤੇ ਹੀ ਫਸੀ ਹੋਈ ਆ, ਇਸੇ ਕਰਕੇ ਉਹਨਾਂ ਨੇ ਮੂਰਤੀ ਬਣਾਈ ਹੈਗੀ ਆ। ਸੰਸਾਰੀ ਗਿਆਨ ਲੈਣ ਦੀ ਪਹਿਲਾਂ ਕੋਸ਼ਿਸ਼ ਕੀਤੀ, ਫਿਰ ਉਹਨਾਂ ਨੇ ਦੇਖਿਆ ਕਿ ਇਹਦੇ ਵਿੱਚ ਵੀ ਅੱਗੇ ਦਾ ਕੋਈ ਗਿਆਨ ਨਹੀਂ ਹੈਗਾ। ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਵੀ ਯੋਗ ਕਰਦੇ ਹੈਗੇ ਆ। ਜਦੋਂ ਯੋਗ ਕੀਤਾ ਤਾਂ ਫਿਰ ਉਹਨਾਂ ਨੂੰ ਸਮਝ ਲੱਗੀ ਕਿ ਜਹਾਂ ਗਿਆਨ ਤੇ ਧਰਮ ਹੈ। ਜਿਸ ਧਿਆਨ ਵਿੱਚ ਗਿਆਨ ਨਹੀਂ ਹੈ ਉਹ ਕਿਸੇ ਨਾਲ ਯੋਗ ਨਹੀਂ ਕਰਵਾ ਸਕਦਾ, ਕਿਉਂਕਿ ਕਿਸੇ ਚੀਜ਼ ਨਾਲ ਜੁੜਨ ਤੋਂ ਪਹਿਲਾਂ ਉਸ ਬਾਰੇ ਗਿਆਨ ਹੋਣਾ ਜ਼ਰੂਰੀ ਹੈਗਾ। ਭਗਤ ਨਾ ਛਾਡੋ ਰਾਮ ਕੀ, ਭਾਵੇਂ ਨਿੰਦੋ ਲੋਕ। ਫਿਰ ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਗਿਆਨ ਤੋਂ ਬਗੈਰ ਯੋਗ ਵੀ ਨਹੀਂ ਹੋ ਸਕਦਾ, ਅਤੇ ਉਹਨਾਂ ਨੇ ਫਿਰ ਜਿਹੜਾ ਆਪਣਾ ਮੂਲ ਹੈਗਾ ਉਹਦਾ ਗਿਆਨ ਲੈਣਾ ਸ਼ੁਰੂ ਕੀਤਾ। ਭਗਤ ਕਬੀਰ ਜੀ ਕਹਿੰਦੇ ਕਿ ਜਦੋਂ ਸੱਚ ਦੇ ਗਿਆਨ ਨਾਲ ਜੁੜਦਾ ਹੈ ਤਾਂ ਉਹਦੀ ਫਿਰ ਲੋਕ ਨਿੰਦਾ ਕਰਦੇ ਹਨ। ਲੋਕਾਂ ਨੂੰ ਲੱਗਦਾ ਹੈ ਕਿ ਜਿਹੜਾ ਰਸਤਾ ਹੈਗਾ, ਕਿਉਂਕਿ ਸੰਸਾਰ ਨਾਲੋਂ ਵੱਖਰਾ ਹੁੰਦਾ ਹੈ, ਫਿਰ ਲੋਕ ਉਹਦੇ ਬਾਰੇ ਕਹਿੰਦੇ ਹਨ, ਕਹਿੰਦੇ ਕੋਈ ਆਖੇ ਭੂਤਨਾ, ਕੋਈ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਸਤਿਗੁਰੂ ਨਾਨਕ ਦੇਵ ਜੀ ਨੂੰ ਵੀ ਉਸ ਸਮੇਂ ਜਿਹੜੇ ਘਰ ਦੇ ਸੀ ਜਾਂ ਹੋਰ ਆਲੇ ਦੁਆਲੇ ਵਾਲੇ ਸੀ, ਕਿਉਂਕਿ ਜਦੋਂ ਉਹਨਾਂ ਨੇ ਸੱਚ ਦੀ ਗੱਲ ਕੀਤੀ ਅਤੇ ਦੂਸਰੇ ਪਾਸੇ ਪੰਡਿਤ ਜਿਹੜਾ ਸੀਗਾ ਉਹ ਸੂਰਜ ਨੂੰ ਪਾਣੀ ਦਿੰਦਾ ਸੀ ਜਾਂ ਹੋਰ, ਪਰ ਅਸਲ ਗੱਲ ਤਾਂ ਸੱਚ ਅਤੇ ਝੂਠ ਦੀ ਹੈਗੀ ਆ। ਅਤੇ ਉਹਨਾਂ ਨੂੰ ਫਿਰ ਉਹ ਕਹਿ ਦਿੰਦੇ ਉਹ ਇਹ ਤਾਂ ਅਗਿਆਨੀ ਹੈਗਾ, ਨਾਸਤਕ ਹੈਗਾ, ਤਾਂ ਰੱਬ ਨੂੰ ਮੰਨਦਾ ਨਹੀਂ ਹੈਗਾ, ਅਸੀਂ ਤਾਂ ਰੱਬ ਨੂੰ ਮੰਨਣ ਵਾਲੇ ਹਨ। ਇਸੇ ਕਰਕੇ ਹੁਣ ਵੀ ਜਿਹੜੇ ਵੀ ਸੰਤ ਹੈਗੇ ਆ ਉਹਨਾਂ ਨੇ ਕੱਪੜੇ ਪਾਏ ਹਨ ਸੰਤਾਂ ਵਾਲੇ, ਪਰ ਅੰਦਰੋਂ ਤਾਂ ਚੋਰ ਹੀ ਹਨ। ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜਿਓ, ਤਿੰਨ ਮੁਖ ਨਾਮ ਨਾ ਉਪਜੈ, ਦੂਜੇ ਵਿਆਪੈ ਚੋਰ ਜਿਓ। ਮੂਲ ਨਾ ਬੂਝੇ ਆਪਣਾ, ਸੇ ਪਸੂਆ ਸੇ ਢੋਰ ਜਿਓ। ਨਿਤ ਨਿਤ ਖੁਸ਼ੀਆ ਮਨ ਕਰੇ, ਨਿਤ ਨਿਤ ਮੰਗੇ ਸੁਖ ਜਿਓ। ਕਰਤਾ ਚਿਤ ਨ ਆਵਈ, ਫਿਰ ਲੱਗੇ ਦੁੱਖ ਜਿਓ। ਸੁਖ ਦੁੱਖ ਦਾਤਾ ਮਨ ਵਸੇ, ਤਿਤ ਤਨ ਕੈਸੀ ਭੁੱਖ ਜਿਓ। ਕਹਿੰਦੇ ਜਿਨ੍ਹਾਂ ਨੇ ਚਿੱਟੇ ਕੱਪੜੇ ਪਾਏ ਨਾ ਸੰਤਾਂ ਨੇ, ਇਹਨਾਂ ਦੇ ਜਿਹੜੇ ਚਿੱਤ ਹੈਗੇ ਬੜੇ ਕਠੋਰ ਹਨ, ਕਿਉਂਕਿ ਕਿਸੇ ਗਰੀਬ ਕੋਲ ਭਾਵੇਂ ਪੈਸੇ ਨਹੀਂ ਹੈ ਪਰ ਇਹਨਾਂ ਨੂੰ ਫਿਰ ਵੀ ਦਸਵੰਧ ਚਾਹੀਦੀ ਹੈਗੀ ਹੈ, ਉਹ ਇਹਨਾਂ ਨੂੰ ਦਸਵੰਧ ਦੇਵੇ। ਹੁਣ ਇਹੋ ਜਿਹੇ ਜਿਹੜੇ ਹੁੰਦੇ ਆ ਇਹਨਾਂ ਦੇ ਮੁੱਖ ਵਿੱਚੋਂ ਨਾਮ ਨਹੀਂ ਪੈਦਾ ਹੁੰਦਾ, ਇਹਨਾਂ ਦੇ ਹਿਰਦੇ ਵਿੱਚ ਨਾਮ ਨਹੀਂ ਪੈਦਾ ਹੁੰਦਾ, ਕਿਉਂਕਿ ਦੂਜੇ ਵਿਆਪੇ ਚੋਰ ਜਿਓ। ਦੂਜਾ ਭਾਵ ਮਾਇਆ ਦੀਆਂ ਛਾਵਾਂ ਹੋਣ ਕਰਕੇ ਇਹ ਚੋਰ ਹੈਗੇ ਆ। ਹਿਰਦੇ ਵਿੱਚ ਇਹਨਾਂ ਦਾ ਲੋਕਾਂ ਨੂੰ ਠੱਗਣ ਵਾਲੀ ਹੀ ਬਿਰਤੀ ਹੈ। ਮੂਲ ਨਾ ਬੂਝੇ ਆਪਣਾ, ਹੁਣ ਆਪਣੇ ਆਪ ਨੂੰ ਤਾਂ ਜਾਣਦੇ ਨਹੀਂ ਹੈਗੇ। ਸੇ ਪਸ਼ੂਆ ਸੇ ਢੋਰ ਜਿਓ, ਇਹ ਪਸ਼ੂ ਹੈਗੇ ਆ, ਢੋਰ ਹੈਗੇ ਆ, ਮਨ ਦੀਆਂ ਇੱਛਾਵਾਂ ਦੇ ਪਿੱਛੇ ਲੱਗੇ ਹਨ, ਅਤੇ ਇਸ ਕਰਕੇ ਨਿਤ ਨਿਤ ਰੋਜ਼ ਹੀ ਸੁੱਖਾਂ ਦੀ ਅਰਦਾਸ ਕਰੀ ਜਾਂਦੇ, ਸੁੱਖ ਹੀ ਮੰਗਦੇ ਹਨ। ਕਰਤਾ ਚਿੱਤ ਨਾ ਆਵਈ, ਕਿਉਂਕਿ ਇਹਨਾਂ ਨੂੰ ਕਰਤਾ ਜਿਹੜਾ ਹੈਗਾ ਹੁਕਮ ਹੈਗਾ ਉਹ ਚਿੱਤ ਵਿੱਚ ਨਹੀਂ ਆਉਂਦਾ, ਇਸ ਕਰਕੇ ਇਹਨਾਂ ਨੂੰ ਮੁੜ ਮੁੜ ਕੇ ਦੁੱਖ ਲੱਗਦੇ ਹਨ। ਸੁੱਖ ਦੁੱਖ ਦਾਤਾ ਮਨ ਵਸੇ, ਹੁਣ ਜਿਹਦੇ ਹਿਰਦੇ ਵਿੱਚ ਦਾਤਾ ਪਰਮੇਸ਼ਰ ਹੁਕਮ ਮਨ ਵਿੱਚ ਵਸ ਜਾਂਦਾ, ਜਿਹੜਾ ਸੁੱਖ ਵੀ ਅਤੇ ਦੁੱਖ ਵੀ ਦਿੰਦਾ ਹੈਗਾ। ਤਿਤ ਤਨ ਕੈਸੀ ਭੁੱਖ ਜੀ, ਉਹਦੇ ਤਨ ਵਿੱਚ ਮਾਇਆ ਦੀ ਭੁੱਖ ਨਹੀਂ ਹੋ ਸਕਦੀ। ਜੇ ਕੋਈ ਸੰਤ ਹੈਗਾ ਅਤੇ ਉਹਦਾ ਟੈਸਟ ਕਰਕੇ ਦੇਖ ਲਓ, ਅਤੇ ਜੇ ਉਹਦੇ ਹਿਰਦੇ ਵਿੱਚ ਮਾਇਆ ਦੇ ਪਦਾਰਥਾਂ ਦੀ ਭੁੱਖ ਹੈਗੀ, ਵੱਡੀਆਂ ਵੱਡੀਆਂ ਗੱਡੀਆਂ ਦੀ ਭੁੱਖ ਹੈ, ਵੱਡੇ ਵੱਡੇ ਗੁਰਦੁਆਰਿਆਂ ਦੀ ਭੁੱਖ ਹੈਗੀ ਆ, ਸੋਹਣੇ ਸੋਹਣੇ ਵਸਤਰਾਂ ਦੀ ਭੁੱਖ ਹੈਗੀ ਆ, ਤਾਂ ਉਹ ਸੰਤ ਨਹੀਂ ਹੈਗਾ,
ਉਹ ਤੇ ਪਸ਼ੂ ਵਾਸਤੇ ਢੋਰ ਜੀ, ਉਹ ਪਸ਼ੂ ਆ ਢੋਰ ਆ ਗਵਾਰ ਹੈਗਾ। ਗੁਰਬਾਣੀ ਇਹ ਕਹਿੰਦੀ ਹੈਗੀ ਆ। ਭਗਤ ਕਬੀਰ ਜੀ ਵੀ ਲੋਕਾਂ ਨੇ ਉਹਨਾਂ ਦੀ ਨਿੰਦਿਆ ਕੀਤੀ ਹੈਗੀ ਆ, ਇਸੇ ਕਰਕੇ ਉਹਨਾਂ ਨੂੰ ਕੁੱਤਾ ਤੱਕ ਵੀ ਉਹਨਾਂ ਨੇ ਕਿਹਾ। ਇਸ ਕਰਕੇ ਭਗਤ ਕਬੀਰ ਜੀ ਕਹਿੰਦੇ ਹਨ, ਮੋਤੀਆ ਮੇਰਾ ਨਾਮ, ਮੈਂ ਮੋਤੀ ਹੈਗਾ, ਮੈਂ ਹੁਕਮ ਦਾ ਕੁੱਤਾ ਹੈਗਾ, ਤੇ ਜਿਹੜੇ ਝੂਠੇ ਪਖੰਡੀ ਉਹਨਾਂ ਦੇ ਭੌਂਕਦਾ ਹੈਗਾ। ਹੁਣ ਅਸਲੀ ਨਿੰਦਾ ਜਿਹੜੀ ਹੁੰਦੀ ਹੈ ਕਿ ਸੱਚ ਨੂੰ ਝੂਠ ਸਾਬਤ ਕਰਨਾ, ਸੱਚ ਨੂੰ ਸੱਚ ਕਹਿਣਾ ਨਿੰਦਾ ਨਹੀਂ ਹੈ। ਇਸ ਕਰਕੇ ਭਗਤ ਕਬੀਰ ਜੀ ਕਹਿੰਦੇ ਹਨ, ਭਾਵੇਂ ਜਿੰਨਾ ਮਰਜ਼ੀ ਤੁਸੀਂ ਮੇਰੇ ਬਾਰੇ ਗਲਤ ਬੋਲੀ ਚਲੋ, ਪਰ ਮੈਂ ਜਿਹੜੀ ਰਾਮ ਦੀ ਭਗਤੀ ਹੈ, ਜਿਹੜਾ ਰਾਮ ਦਾ ਗਿਆਨ ਲੈਣ ਵਾਸਤੇ ਰਸਤੇ 'ਤੇ ਚੱਲ ਰਿਹਾ, ਹੁਕਮ ਵਿੱਚ ਚੱਲ ਰਿਹਾ ਹਾਂ, ਮੈਂ ਉਹਨੂੰ ਨਹੀਂ ਛੱਡ ਸਕਦਾ, ਕਿਉਂਕਿ ਉਹਦੇ ਵਿੱਚ ਹੀ ਮੇਰਾ ਜੀਵਨ ਹੈ। ਭਗਤ ਨਾ ਛਾਡੋ ਰਾਮ ਕੀ, ਭਾਵੇਂ ਨਿੰਦੋ ਲੋਕ। ਭਾਵੇਂ ਸਾਰੇ ਤੁਸੀਂ ਮੇਰੀ ਨਿੰਦਾ ਕਰੀ ਜਾਓ, ਤੇ ਮੈਂ ਜਿਹੜੀ ਰਾਮ ਦੀ ਭਗਤੀ ਨਹੀਂ ਛੱਡ ਸਕਦਾ, ਕਿਉਂਕਿ ਲੋਕ ਜਿਹੜੇ ਸੀਗੇ ਉਹ ਸਾਰੇ ਹੀ ਮਨਮੱਤਾਂ ਵਿੱਚ ਫਸੇ ਸੀ। ਜਦੋਂ ਕੋਈ ਸੱਚ ਦੀ ਗੱਲ ਕਰਦਾ ਹੈਗਾ, ਗੁਰਬਾਣੀ ਦੀ ਗੱਲ ਕਰਦਾ ਹੈਗਾ, ਆਪਣੇ ਮੂਲ ਨੂੰ ਜਾਣਨ ਦੀ ਗੱਲ ਕਰਦਾ ਹੈ, ਲੋਕਾਂ ਨੂੰ ਉਹ ਲੱਗਦਾ ਕਿ ਇਹ ਧਰਮ ਦੇ ਖਿਲਾਫ ਹੈਗਾ, ਜਦ ਕਿ ਅਸਲ ਵਿੱਚ ਅਸਲੀ ਧਾਰਮਿਕ ਉਹ ਹੁੰਦਾ ਹੈਗਾ। ਪਰ ਲੋਕ ਤਾਂ ਕੱਪੜਿਆਂ 'ਤੇ ਹੀ ਜਾਂਦੇ ਹਨ, ਇਸ ਕਰਕੇ ਉਹਨਾਂ ਸੰਤਾਂ ਨੂੰ ਹੀ ਮੰਨਦੇ ਹਨ ਜਿਹੜੇ ਝੂਠ ਬੋਲਦੇ ਹਨ, ਚੋਰ ਹੈਗੇ ਆ, ਦਸਵੰਧ ਦੇ ਨਾਂ 'ਤੇ ਲੋਕਾਂ ਨੂੰ ਠੱਗੀ ਜਾਂਦੇ ਹਨ। ਕਬੀਰ ਲੋਗ ਕੇ ਨਿੰਦੇ ਬਪੜਾ, ਜਿਨ ਮਨ ਨਾਹੀ ਗਿਆਨ, ਰਾਮ ਕਬੀਰਾ ਰਵ ਰਹਿ, ਔਰ ਤਜੇ ਸਭ ਕਾਮ। ਭਗਤ ਕਬੀਰ ਜੀ ਕਹਿ ਰਹੇ ਹਨ ਕਿ ਲੋਕ ਜਿਹੜੇ ਹੈ ਉਹ ਸਾਡੀ ਨਿੰਦਾ ਕੀ ਕਰ ਸਕਦੇ ਹਨ, ਕਿਉਂਕਿ ਉਹਨਾਂ ਦੇ ਮਨ ਵਿੱਚ ਗਿਆਨ ਨਹੀਂ ਹੈ, ਉਹਨਾਂ ਨੂੰ ਸੱਚ ਬਾਰੇ ਜਾਣਕਾਰੀ ਨਹੀਂ ਹੈ ਕਿ ਉਹ ਸਾਡੀ ਨਿੰਦਾ ਕੀ ਕਰ ਸਕਦੇ ਹਨ। ਹਿਰਦੇ ਸੁਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਧੋਏ। ਜਿਹੜਾ ਸ਼ੁੱਧ ਹਿਰਦੇ ਨਾਲ ਕਿਸੇ ਨੂੰ ਕਿਸੇ ਦੀ ਗਲਤੀ ਨੂੰ ਦੱਸਣਾ ਹੈਗਾ ਤੇ ਉਹ ਸਾਡੀ ਨਿੰਦਾ ਕਰੇ, ਉਹ ਅਸਲ ਵਿੱਚ ਸਾਡੀ ਮਦਦ ਕਰ ਰਿਹਾ ਹੁੰਦਾ। ਜੇ ਹੁਣ ਕੋਈ ਜਾ ਰਿਹਾ ਹੈਗਾ ਸਾਈਕਲ 'ਤੇ ਹੈ ਜਾਂ ਗੱਡੀ 'ਤੇ, ਮੋਟਰਸਾਈਕਲ 'ਤੇ ਹੈ, ਤੇ ਉਹਦੀ ਟਾਇਰ ਵਿੱਚ ਹਵਾ ਘੱਟ ਹੈ, ਜੇ ਉਹਦਾ ਟਾਇਰ ਪੈਂਚਰ ਹੋ ਗਿਆ, ਉਹਨੂੰ ਪਤਾ ਨਹੀਂ ਹੈ ਗੱਡੀ ਵਿੱਚ ਹੈ, ਤੇ ਜੇ ਉਹਨੂੰ ਤੁਸੀਂ ਦੱਸਦੇ ਹੋ, ਕਿਸੇ ਦੀ ਗਲਤੀ ਨੂੰ ਦੱਸਣਾ ਜਾਂ ਕਿਸੇ ਦਾ ਕੋਈ ਨੁਕਸਾਨ ਨੂੰ ਦੱਸਣਾ, ਉਹ ਨਿੰਦਾ ਨਹੀਂ ਹੁੰਦੀ। ਪਰ ਇਹ ਸੰਤ ਕੀ ਨਿੰਦਾ ਕਹਿ ਕੇ ਕਿਸੇ ਲੋਕਾਂ ਨੂੰ ਡਰਾਉਂਦੇ ਹਨ, ਕਿਉਂਕਿ ਆਪ ਸੰਤ ਹੈ ਨਹੀਂ ਹੈ, ਇਹਨਾਂ ਨੂੰ ਸੰਤ ਦਾ ਪਤਾ ਨਹੀਂ ਡਿਗਰੀ ਕਿਹਨੇ ਦਿੱਤੀ ਹੈਗੀ ਆ। ਰਾਮ ਕਬੀਰਾ ਰਵ ਰਹੇ। ਭਗਤ ਕਬੀਰ ਜੀ ਕਹਿੰਦੇ ਨਾ, ਅਸੀਂ ਤਾਂ ਆਪਣਾ ਜਿਹੜਾ ਰਾਮ, ਆਪਣਾ ਮੂਲ ਜਿਹੜਾ ਹੈਗਾ, ਉਹਦੇ ਵਿੱਚ ਮਿਲੇ ਹੋਏ ਹਾਂ। ਕਬੀਰਾ ਜਿਹੜਾ ਹੈਗਾ, ਜਿਹੜਾ ਫਿਜ਼ੀਕਲ ਬਾਡੀ ਵਿੱਚ ਧਿਆਨ ਜਾਂਦਾ ਹੈ, ਉਹ ਕਬੀਰਾ ਹੈ। ਪਰ ਜਦੋਂ ਉਹ ਧਿਆਨ ਬਾਹਰਮੁਖੀ ਤੋਂ ਅੰਤਰਮੁਖੀ ਹੋ ਜਾਂਦਾ, ਫਿਰ ਉਹ ਰਾਮ ਬਣ ਜਾਂਦਾ ਹੈਗਾ। ਕਬੀਰ ਤੂੰ ਕਬੀਰਾ ਤੂੰ, ਤੇਰਾ ਨਾਮ ਕਬੀਰ। ਹੁਣ ਉੱਥੇ ਕਬੀਰ ਕਿਹਾ ਸੀ, ਇੱਥੇ ਰਾਮ ਨੂੰ ਵੀ ਵਿੱਚ ਨਾਲ ਲੈ ਲਿਆ ਹੈ, ਤਾਂ ਕਿ ਲੋਕ ਇਹ ਨਾ ਸਮਝਣ ਕਿ ਰਾਮ ਕੋਈ ਵੱਖਰੀ ਗੱਲ ਹੈਗੀ। ਇਸ ਕਰਕੇ ਰਾਮ ਕਬੀਰਾ ਰਵ ਰਹੇ। ਇੱਥੇ ਰਾਮ ਕਬੀਰਾ ਨੂੰ ਵੀ ਉਹ ਦੋਨਾਂ ਨੂੰ ਇਕੱਠੇ ਕੀਤਾ ਹੈਗਾ, ਵੀ ਦੋਨੇ ਇੱਕ ਹੋ ਗਏ ਹਨ। ਬਾਕੀ ਉਹਨਾਂ ਨੇ ਜਿਹੜੇ ਸੰਸਾਰੀ ਮਾਇਆ ਦੀਆਂ ਇਛਾਵਾਂ ਹੈਗੀਆਂ, ਉਹ ਛੱਡੀਆਂ ਹੋਈਆਂ ਹਨ। ਕਬੀਰ ਪਰਦੇਸੀ ਕੇ ਘਾ ਘਰੇ, ਚੌਦਸ ਲਾਗੀ ਆਗ, ਖਿੰਥਾ ਜਲ ਕੋਇਲਾ ਭਈ, ਤਾਗੇ ਆਂਚ ਨਾ ਲਾਗ। ਭਗਤ ਕਬੀਰ ਜੀ ਕਹਿੰਦੇ ਹਨ, ਕਿਹੜਾ ਪਰਦੇਸੀ ਹੈ, ਪਰਦੇਸੀ ਹੈਗਾ ਮਨ ਪਰਦੇਸੀ ਜੇਤੀਏ ਸਭ ਦੇਸ਼ ਪਰਾਇਆ। ਤੇ ਜੇ ਕਹਿੰਦੇ ਮਨ ਨੂੰ ਆਪਣੀ ਇਹ ਸਮਝ ਆ ਜਾਏ ਕਿ ਮੈਂ ਪਰਦੇਸੀ ਹਾਂ, ਫਿਰ ਇਹ ਦੇਸ਼ ਪਰਾਇਆ ਹੋ ਜਾਂਦਾ, ਫਿਰ ਆਪਣੇ ਅਸਲੀ ਘਰ ਵੱਲ ਜਾਂਦਾ ਹੈਗਾ। ਪਰ ਜਿੰਨਾ ਚਿਰ ਇਹਨੂੰ ਆਪਣੀ ਸਮਝ ਨਹੀਂ, ਸੁੱਤਾ ਪਿਆ ਹੈਗਾ, ਤੇ ਪਰਦੇਸੀ ਹੈਗਾ। ਕਹਿੰਦੇ ਉਹਦੇ ਘਾਹ ਕਰੇ, ਘਾਹ ਦਾ ਘਰ ਆ ਜਿਹੜਾ ਫਿਜ਼ੀਕਲ ਬਾਡੀ ਹੈ, ਘਾਹ ਦਾ ਘਰ ਹੈਗੀ ਆ। ਹਾੜ ਜਰੇ ਜੈਸੇ ਲਾਕਰੀ, ਕੇਸ ਜਲੇ ਜੈਸੇ ਘਾਸ ਕਾ ਪੂਲਾ। ਘਾਹ ਦਾ ਕੋਈ ਚੀਜ਼ ਬੰਨ ਲਈ ਹੈਗੀ ਆ, ਤੇ ਜਿੱਦਾਂ ਉਹਨੂੰ ਅੱਗ ਲਾ ਦਈਏ ਤਾਂ ਇੱਕਦਮ ਅੱਗ ਲੱਗਦੀ, ਇਸੇ ਤਰ੍ਹਾਂ ਜਿਹੜੇ ਕੇਸ ਜਲਦੇ ਹਨ। ਤੇ ਜਿਹੜਾ ਇਹ ਘਾਹ ਦਾ ਘਰ ਹੈਗਾ, ਇਹ ਪਰਦੇਸੀ ਦਾ ਜਿਹੜਾ ਫਿਜ਼ੀਕਲ ਬਾਡੀ ਹੈ, ਤੇ ਕਹਿੰਦੇ ਇਹਦੇ ਜਦੋਂ ਚਾਰੇ ਪਾਸੇ ਅੱਗ ਲੱਗ ਗਈ ਹੈਗੀ ਆ, ਹੁਣ ਚਾਰੇ ਪਾਸੇ ਅੱਗ ਜਿਹੜੀ ਹੁਣ ਉਹ ਫਿਜ਼ੀਕਲ ਬਾਡੀ ਨੂੰ ਲਾਵਾਂਗੇ ਤਾਂ ਪਿੱਛੇ ਬਚਣੀ ਸੁਆਹ। ਪਰ ਜੇ ਇਹਦੇ ਉੱਤੇ ਬ੍ਰਹਮ ਅਗਨੀ ਲਾਈਏ, ਜਦੋਂ ਇਹਦੇ ਚਾਰੇ ਪਾਸੇ ਬ੍ਰਹਮ ਅਗਨੀ ਲਾਈ ਹੈ, ਤੇ ਖਿੰਥਾ ਜਲ ਕੋਇਲਾ ਭਈ। ਹੁਣ ਜਿਹੜੀ ਬਾਹਰਲਾ ਸਰੀਰ ਸੀਗਾ, ਉਹਦੇ ਤਾਂ ਕੋਲੇ ਬਣ ਗਏ। ਉਹਨੂੰ ਸਮਝ ਪੈ ਗਈ ਕਿ ਬਾਹਰੀ ਸਰੀਰ ਜਿਹੜਾ ਹੈਗਾ, ਇਹ ਤਾਂ ਸੁਆਹ ਹੈਗਾ। ਹੁਣ ਜਿਹੜਾ ਅੰਦਰਲਾ ਸਰੀਰ ਹੈ, ਅੰਦਰ ਜਿਹੜੀ ਜੋਤ ਹੈ, ਅੰਦਰ ਜਿਹੜੀ ਅਕਲ ਹੈ, ਅੰਦਰ ਜਿਹੜੀ ਬੁੱਧ ਹੈ, ਉਹਨੂੰ ਸ਼ੁੱਧ ਕਰਨਾ ਹੈਗਾ। ਉਹਨੂੰ ਜਦੋਂ ਸ਼ੁੱਧ ਕਰਨਾ ਸ਼ੁਰੂ ਕੀਤਾ, ਤੇ ਫਿਰ ਤਾਗੇ ਆਂਚ ਨਾ ਲਾਗ, ਉਹਨੂੰ ਜਿਹੜੀ ਹੈਗੀ ਆ ਸੰਸਾਰੀ ਅੱਗ ਜਿਹੜੀ ਨਹੀਂ ਲੱਗਦੀ ਹੈਗੀ। ਜਿਹੜਾ ਸੱਚ ਦਾ ਗਿਆਨ ਹੈ, ਉਹਦੇ ਅੰਦਰ ਮਾਇਆ ਦੀਆਂ ਇਛਾਵਾਂ ਨਹੀਂ ਹੁੰਦੀਆਂ ਹਨ। ਜਿਹੜੀ ਖਿੰਥਾ ਜਲ ਹੈਗੀ, ਉਹ ਤਾਂ ਕੋਇਲੇ ਉਹਦਾ ਹੋਣਾ ਹੀ ਹੈਗੀ। ਇਸ ਕਰਕੇ ਤਾਗੇ ਨੂੰ ਆਂਚ ਨਹੀਂ ਲੱਗੀ। ਜਿਹੜਾ ਅਸਲ ਵਿੱਚ ਅੰਦਰ ਜਿਹੜਾ ਸੱਚ ਦਾ ਗਿਆਨ ਆਪਾਂ ਲੈਂਦੇ ਹਾਂ, ਉਹਦੇ ਅੰਦਰ ਮਾਇਆ ਦੀਆਂ ਇਛਾਵਾਂ ਨਹੀਂ ਹੁੰਦੀਆਂ, ਉਹ ਅਸਲੀ ਧਾਗਾ ਹੈ। ਉਹ ਦਇਆ ਕਪਾਹ ਸੰਤੋਖ ਸੂਦ, ਸੰਤੋਖ ਸੂਦ, ਉਹ ਸੰਤੋਖ ਸੂਦ ਆ, ਉਹਨੂੰ ਅੱਗ ਨਹੀਂ ਪੈਂਦੀ ਹੈਗੀ। ਜੇ ਇਹਦੇ ਅੰਦਰ ਸੱਚ ਦਾ ਗਿਆਨ ਹੁੰਦਾ ਹੈ, ਉਹਨੂੰ ਜਿਹੜੀ ਬਾਹਰੀ ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ, ਇਹ ਉਹਨੂੰ ਨਹੀਂ ਪੈਂਦੀ ਹੈਗੀ ਆ।
ਕਿਉਂਕਿ ਉਹਦੇ ਅੰਦਰ ਜਦੋਂ ਉਹਨੂੰ ਜਿਹਨੂੰ ਸੱਚ ਦਾ ਗਿਆਨ ਹੋ ਜਾਂਦਾ, ਜਦੋਂ ਉਹਨੇ ਜਿਹਨੇ ਆਪਣੇ ਆਪ ਹੀ ਬ੍ਰਹਮ ਅਗਨ ਦੇਖੋ ਭਾਈ ਗਿਆਨ ਕੀ ਆਈ ਆਂਦੀ ਸਭੇ ਅਡਾਨੀ ਭਰਮ ਕੀ ਟਾਟੀ ਰਹੇ ਨਾ ਮਾਇਆ ਬਾਂਦੀ। ਗਿਆਨ ਦੀ ਆਂਦੀ ਆਉਂਦੀ ਆ ਤਾਂ ਫਿਰ ਉਹਨੂੰ ਸਮਝ ਪੈ ਜਾਂਦੀ ਹੈ ਤੇ ਫਿਰ ਉਹ ਮਾਇਆ ਦੇ ਪਦਾਰਥਾਂ ਦੀ ਜਿਹੜੀ ਭੁੱਖ ਹੈਗੀ ਆ ਉਹ ਮਿਟ ਜਾਂਦੀ ਹੈ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਹੁਣ ਉਹਦੀਆਂ ਇੱਛਾ ਤਾਂ ਸਾਰੀਆਂ ਪੂਰੀਆਂ ਹੋ ਜਾਂਦੀਆਂ ਹਨ ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਮਾਇਆ ਦਾ ਕੁਝ ਜਾਣਾ ਨਹੀਂ ਨਾਲ, ਤੇ ਜਿਹੜਾ ਨਾਲ ਜਾਣਾ ਉਹ ਸੱਚ ਹੈਗਾ। ਇਸ ਕਰਕੇ ਜਿਹੜਾ ਅੰਦਰ ਸੱਚ ਦਾ ਗਿਆਨ ਸੀ ਉਹ ਬਚ ਜਾਂਦਾ ਹੈ ਤੇ ਉਹ ਇਕੱਠਾ ਹੀ ਸੱਚ ਦਾ ਗਿਆਨ ਕਰਦਾ, ਹੋਰ ਕੁਝ ਉਹ ਲੈਂਦਾ ਹੀ ਨਹੀਂ ਹੈਗਾ। ਸਭੇ ਬੁੱਧੀ ਜਾਲੀਅਨ ਇੱਕ ਰਹੇ ਤਤ ਗਿਆਨ। ਕਿਉਂਕਿ ਜਿਹੜਾ ਸੰਸਾਰੀ ਗਿਆਨ ਹੈ ਉਹ ਜਾਲ ਦਿੱਤਾ ਜਾਂਦਾ ਹੈ, ਜਿਹੜਾ ਤਤ ਗਿਆਨ ਹੈ ਉਹੀ ਹੰਸ ਦੇ ਨਾਲ ਜਾਂਦਾ ਹੈ, ਅੱਗੇ ਹੰਸ ਅਕੇਲਾ। ਜਦੋਂ ਕਿਸੇ ਬੰਦੇ ਨੂੰ ਗਿਆਨ ਹੁੰਦਾ, ਸਮਝ ਲੱਗਦੀ ਕਿ ਜਿਹੜੇ ਸੰਸਾਰੀ ਪਦਾਰਥ ਦੇ ਨਾਲ ਜਾਣ ਵਾਲੇ ਨਹੀਂ ਤੇ ਜਿਹੜੇ ਪਦਾਰਥ ਨਾਲ ਜਾਣੇ ਵਾਲੇ ਹਨ ਉਹ ਸੱਚ ਦਾ ਗਿਆਨ ਹੈ। ਫਿਰ ਉਹ ਜਦੋਂ ਆਪਣੇ ਸੰਸਾਰੀ ਗਿਆਨ ਨੂੰ ਛੱਡ ਕੇ, ਆਪਣੇ ਸਰੀਰ ਦੀ ਮਨੌਤ ਨੂੰ ਛੱਡ ਕੇ ਉਸ ਤੋਂ ਉੱਪਰ ਉੱਠ ਕੇ ਸੱਚ ਨਾਲ ਜੁੜਦਾ ਹੈ ਤਾਂ ਫਿਰ ਉਹਦੇ ਅੰਦਰੋਂ ਜਿਹੜਾ ਘਾਹ ਦਾ ਘਰ ਹੈ, ਫਿਜ਼ੀਕਲ ਬਾਡੀ ਹੈ, ਉਸਦੀ ਮਨੌਤ ਖਤਮ ਹੋ ਜਾਂਦੀ ਹੈ। ਫਿਰ ਉਹਨੂੰ ਸਮਝ ਲੱਗਦੀ ਹੈ ਕਿ ਅਸਲ ਵਿੱਚ ਜਿਹੜਾ ਇਹਦੇ ਵਿੱਚ ਬੋਲ ਰਿਹਾ ਹੈ, ਸੁਣ ਰਿਹਾ ਹੈ, ਦੇਖ ਰਿਹਾ ਹੈ, ਸਾਰਾ ਕੁਝ ਕਰਦਾ ਹੈ, ਉਹ ਅਸਲ ਵਿੱਚ ਪਰਮ ਤੱਤ ਹੈਗਾ। ਬੋਲੇ ਭਰਤਰੀ ਸਤ ਸਰੂਪ ਪਰਮ ਤੱਤ ਮੈਂ ਰੇਖ ਨਾ ਰੂਪ। ਜਿਹੜਾ ਉਹ ਪਰਮ ਤੱਤ ਉਹਦਾ ਰੇਖ ਰੂਪ ਨਹੀਂ ਹੈਗਾ। ਫਿਰ ਉਹ ਜਿਹੜਾ ਬਾਹਰੀ ਵਿਖਾਵਾ ਹੈ ਜਾਂ ਬਾਹਰੀ ਸਰੂਪ ਨਾਲ ਅਟੈਚਮੈਂਟ ਹੁੰਦੀ ਹੈ, ਉਹਦੀ ਮਨੌਤ ਅੰਦਰੋਂ ਖਤਮ ਹੋ ਜਾਂਦੀ ਹੈ। ਕਬੀਰ ਖਿੰਤਾ ਜਲ ਕੋਇਲਾ ਪਈ ਖਾਪਰ ਫੂਟ ਮਫੂਟ ਜੋਗੀ ਬਪੜਾ ਖੇਲਿਓ ਆਸਨ ਰਹੀ ਵਿਭੂਤ। ਕਿ ਜਿਹੜੀ ਹੁਣ ਖਿੰਥਾ ਜਲ ਜਿਹੜਾ ਬਾਹਰੀ ਸਰੀਰ ਦੀ ਮਨੌਤ ਹੈਗੀ ਆ, ਅੰਦਰ ਮਾਇਆ ਦੀਆਂ ਛਾਵਾਂ ਬਣੀਆਂ ਸੀ, ਇਹ ਤਾਂ ਸਾਰੀਆਂ ਕੋਲਾ ਹੋ ਗਈਆਂ ਜਦੋਂ ਸੱਚ ਦੀ ਸਮਝ ਆਉਂਦੀ ਹੈਗੀ। ਖਾਪਰ ਫੂਟ ਮਫੂਟ, ਜਿਹੜਾ ਖੱਪਰ ਹੈਗਾ, ਜਿਹੜੀ ਖੋਪੜੀ ਹੈ ਇਹਨੂੰ ਖੱਪਰ ਵੀ ਕਹਿੰਦੇ ਹਨ। ਜੋਗੀ ਕੋਲ ਖੱਪਰ ਹੁੰਦਾ, ਉਹਦੇ ਵਿੱਚ ਉਹ ਆਪਣੇ ਦੇ ਖਾਣ ਪੀਣ ਲਈ ਜਿੱਦਾਂ ਮੰਗਦਾ ਹੁੰਦਾ ਸੀ, ਤੇ ਉਹ ਜਿਹੜਾ ਜਿੰਨਾ ਚਿਰ ਸਰੀਰ ਦੀਆਂ ਚੀਜ਼ਾਂ ਦੇ ਆਪਾਂ ਮੰਗ ਹੈਗੀ ਆ ਤੇ ਆਪਣੇ ਕੋਲ ਖੱਪਰ ਹੈਗਾ ਤੇ ਉਹ ਖੱਪਰ ਜਿਹੜਾ ਭਰਦਾ ਨਹੀਂ ਹੈਗਾ। ਪਰ ਜਦੋਂ ਖਿੰਤਾ ਜਲ ਕੋਇਲਾ ਪਈ, ਜਦੋਂ ਅੰਦਰੋਂ ਮਾਇਆ ਦੀਆਂ ਛਾਵਾਂ ਖਤਮ ਹੋ ਗਈਆਂ, ਸੁਆਹ ਹੋ ਗਈਆਂ, ਫਿਰ ਜਿਹੜਾ ਖੱਪਰ ਹੈਗਾ ਇਹ ਸੁੱਟ ਦਿੰਦਾ ਪਰੇ ਹੈਗਾ। ਪਰੇ ਸੁੱਟਣ ਦਾ ਮਤਲਬ ਹੈ ਇਹਨਾਂ ਛਾਵਾਂ ਨੂੰ ਤਿਆਗ ਦਿੰਦਾ ਹੈ ਤੇ ਫਿਰ ਸੱਚ ਦਾ ਗਿਆਨ ਜਿਹੜਾ ਤ੍ਰਿਕੁਟੀ ਛੱਡ ਕੇ, ਤ੍ਰਿਕੁਟੀ ਛੁੱਟੇ 10 ਦੁਆਰ ਖੋਲੇ, ਤ੍ਰਿਕੁਟੀ ਨੂੰ ਛੱਡ ਦਿੰਦਾ ਹੈਗਾ ਤੇ ਆਪਣਾ 10ਵਾਂ ਦੁਆਰ ਜਿਹੜਾ ਹੈਗਾ ਸੱਚ ਦਾ ਗਿਆਨ ਉਹਦੇ ਵੱਲ ਰੁੱਖ ਕਰ ਲੈਂਦਾ ਹੈ। ਜੋਗੀ ਬਪੜਾ ਖੇਲਿਓ ਆਸਨ ਰਹੀ ਵਿਭੂਤ। ਜਿਹਨੇ ਤਾਂ ਇਹ ਆਪਣਾ ਜਿਹੜਾ ਖੱਪਰ ਤੋੜ ਦਿੱਤਾ ਹੈਗਾ ਉਹਨੂੰ ਤਾਂ ਸੱਚ ਦਾ ਗਿਆਨ ਮਿਲਣਾ, ਪਰ ਜਿਹੜਾ ਉਹ ਖੱਪਰ ਨੂੰ ਨਾਲੇ ਚੁੱਕੀ ਫਿਰਦਾ ਹੈਗਾ, ਤ੍ਰਿਕੁਟੀ ਵਿੱਚ ਹੀ ਧਿਆਨ ਹੈ, ਸੱਚ ਦਾ ਗਿਆਨ ਲੈਣਾ ਹੀ ਨਹੀਂ ਹੈਗਾ ਤੇ ਸਰੀਰ ਦਾ ਹੀ ਸੋਚਦਾ ਹੈ, ਜੋਗੀ ਬਪੜਾ ਖੇਲੇ। ਉਹ ਜਿਹੜਾ ਜੀਵ ਹੈਗਾ ਉਹ ਜਦੋਂ ਜਲਦਾ ਹੈ ਪਿੱਛੇ ਸੁਆਹ ਬਚਦੀ ਹੈ, ਕਿਉਂਕਿ ਉਹਦੇ ਕੋਲ ਸੰਸਾਰੀ ਗਿਆਨ ਹੁੰਦਾ ਹੈ, ਉਹ ਨਾਲ ਜਾਣ ਵਾਲਾ ਨਹੀਂ ਹੁੰਦਾ, ਉਹ ਇਕੱਠਾ ਹੀ ਨਹੀਂ ਕੀਤਾ ਹੈਗਾ ਜਿਹੜਾ ਅੱਗੇ ਜਾਣ ਵਾਲਾ, ਤੇ ਇਸ ਦੇ ਕਰਕੇ ਉਹਦੇ ਪਿੱਛੇ ਜਿਹੜੀ ਬਚਦੀ ਉਹ ਸੁਆਹ ਬਚਦੀ ਹੈ। ਜਾ ਕੇ ਅੰਤਰ ਗਿਆਨ ਪ੍ਰਗਾਸ ਉਸ ਅਸਥਾਨ ਕਾ ਨਾਹੀ ਵਿਨਾਸ਼। ਹੁਣ ਜਿਹਦੇ ਅੰਦਰ ਸੱਚ ਦਾ ਗਿਆਨ ਪੈਦਾ ਹੋ ਜਾਂਦਾ ਹੈ, ਉਹਦਾ ਜਿਹੜਾ ਹਿਰਦਾ ਉਹ ਫੁੱਟਦਾ ਨਹੀਂ ਹੈਗਾ, ਉਹ ਸਗੋਂ ਕਿ ਇੱਕ ਹੋਏ ਤਾਂ ਉਗਵੇ, ਉਹ ਬ੍ਰਿਸ਼ ਰੂਪ ਬਣ ਜਾਂਦਾ ਹੈ, ਹੁਕਮ ਰੂਪ ਬਣ ਜਾਂਦਾ ਹੈ। ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ। ਕਬੀਰ ਥੋੜੇ ਜਲ ਮਾਛਲੀ ਝੀਵਰ ਮੇਲਿਓ ਜਾਲ ਇਹ ਟੋਗ ਨੇ ਨਾ ਛੂਟ ਸੈ ਫਿਰ ਕਰ ਸਮੁੰਦ ਸੰਭਾਲ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜੀ ਮੱਛੀ ਹੈ ਜੇ ਥੋੜੇ ਜਲ ਵਿੱਚ ਹੋਵੇ ਤਾਂ ਜਿਹੜਾ ਜਮ ਹੈਗਾ ਤੇ ਉਹਨੂੰ ਛੇਤੀ ਹੀ ਫੜ ਸਕਦਾ ਹੈਗਾ। ਥੋੜੇ ਜਲ ਦਾ ਮਤਲਬ ਕੋਈ ਛੱਪੜ ਆ ਜਾਂ ਛਪੜੀ ਹੈ ਜਾਂ ਕੁਛ ਵੀ ਹੈ, ਜਿਹੜਾ ਥੋੜਾ ਪਾਣੀ ਹੈ। ਹੁਣ ਸਮੁੰਦਰ 'ਚੋਂ ਮੱਛੀ ਨੂੰ ਨਹੀਂ ਫੜਿਆ ਜਾ ਸਕਦਾ, ਪਰ ਜੇ ਛੋਟੀ ਜਿਹੀ ਜਗ੍ਹਾ 'ਚ ਹੈ ਉੱਥੇ ਜਿਹੜਾ ਜਾਮ ਹੈਗਾ ਉਹਨੂੰ ਛੇਤੀ ਫੜਦਾ। ਇਸ ਕਰਕੇ ਤ੍ਰਿਕੁਟੀ ਵਿੱਚ ਜਿਹੜਾ ਧਿਆਨ ਹੈਗਾ ਉਹ ਥੋੜੇ ਜਲ ਮਾਛਲੀ ਉਹਨੂੰ ਕਿਹਾ ਗਿਆ ਹੈਗਾ। ਇਹ ਟੋਗ ਨੇ ਨਾ ਛੂਟ ਸੈ ਫਿਰ ਕਰ ਸਮੁੰਦ ਸੰਭਾਲ। ਭਗਤ ਕਬੀਰ ਜੀ ਕਹਿੰਦੇ ਹਨ ਕਿ ਇਸ ਟੋਗਣਾ ਟੋਬੇ ਨੂੰ ਕਿਹਾ ਗਿਆ। ਇੱਥੇ ਜਦੋਂ ਜਿਹੜਾ ਧਿਆਨ ਹੈ, ਤ੍ਰਿਕੁਟੀ ਵਿੱਚ ਜਿਹੜਾ ਧਿਆਨ ਹੈ, ਇੱਥੇ ਤੂੰ ਛੁੱਟ ਨਹੀਂ ਸਕਦੀ। ਇਸ ਕਰਕੇ ਮੁੜ ਕੇ ਸਮੁੰਦਰ ਦਾ ਮਤਲਬ ਹਿਰਦੇ ਵਿੱਚ ਟਿਕ ਜਾ, ਹਿਰਦੇ ਵਿੱਚ ਸੱਚ ਦੇ ਗਿਆਨ ਦੀ ਵਿਚਾਰ ਕਰ, ਉਹਦੇ ਨਾਲ ਤੂੰ ਛੁੱਟ ਸਕਦੀ ਹੈ। ਤੇ ਜਿੰਨਾ ਚਿਰ ਇਹ ਤ੍ਰਿਕੁਟੀ ਵਿੱਚ ਹੈ, ਕਿਉਂਕਿ ਤ੍ਰਿਕੁਟੀ ਵਿੱਚੋਂ ਆਪਾਂ ਸੰਸਾਰ ਨਾਲ ਜੁੜਦੇ ਹਾਂ, ਇਸ ਕਰਕੇ ਤ੍ਰਿਕੁਟੀ ਨੂੰ ਛੱਡ ਕੇ ਆਪਣੇ ਹਿਰਦੇ ਵਿੱਚ ਟਿਕ ਜਾ। ਕਬੀਰ ਸਮੁੰਦਰ ਨਾ ਛੋੜੀਐ ਜੋ ਅਤ ਖਾਰਾ ਹੋਏ ਪੋਖਰ ਢੂੰਡਤੇ ਭਲੋ ਨਾ ਕਹਿ ਹੈ ਕੋਈ। ਭਗਤ ਕਬੀਰ ਜੀ ਕਹਿੰਦੇ ਕਿ ਜਿੰਨਾ ਚਿਰ ਆਪਣਾ ਧਿਆਨ ਤ੍ਰਿਕੁਟੀ ਵਿੱਚ ਜੁੜਿਆ ਹੈਗਾ ਉਹਨਾਂ ਚਿਰ ਆਪਾਂ ਸੰਸਾਰ ਨਾਲ ਜੁੜੇ ਹਾਂ। ਕਬੀਰ ਸਮੁੰਦਰ ਨਾ ਛੋੜੀਏ, ਕਹਿੰਦੇ ਭਾਵ ਜਿਹੜਾ ਆਪਣਾ ਮੂਲ ਹੈ, ਹਿਰਦਾ ਹੈ, ਭਾਵੇਂ ਉੱਥੇ ਗਿਆਨ ਘੱਟ ਹੈ ਜਾਂ ਖਾਰਾ ਲੱਗੇ, ਕਿਉਂਕਿ ਸੱਚ ਜਿਹੜਾ ਹੈਗਾ ਅੰਮ੍ਰਿਤ ਕੌੜਾ ਵਿਖਿਆ ਮਿੱਠੀ,
ਸਾਖਤ ਕੀ ਵਿਧ ਨੈਣੋ ਡਿਠੀ। ਜਿਹੜਾ ਮਨੁੱਖੀ ਮਨ ਹੈ ਇਹ ਸਾਖਤ ਹੈਗਾ ਤੇ ਇਹਨੂੰ ਸੱਚ ਜਿਹੜਾ ਕੌੜਾ ਲੱਗਦਾ ਹੈਗਾ, ਪਰ ਫਿਰ ਵੀ ਉਹ ਟੂਕਨੇ ਨਾਲੋਂ ਤ੍ਰਿਕੁਟੀ ਨਾਲੋਂ ਚੰਗਾ ਹੈਗਾ। ਤ੍ਰਿਕੁਟੀ ਵਿੱਚ ਧਿਆਨ ਨਾਲੋਂ ਫਿਰ ਵੀ ਉਹ ਚੰਗਾ ਹੈ, ਕਿਉਂਕਿ ਤ੍ਰਿਕੁਟੀ ਵਿੱਚ ਤਾਂ ਇਹ ਮਾਇਆ ਗਨ ਸਭ ਇੱਕੋ ਜਿਹੀ ਇੱਥੇ ਅੱਗੇ ਵੱਲਦੀ ਰਹਿੰਦੀ ਹੈਗੀ। ਕਦੀ ਕੋਈ ਚਿੰਤਾ ਦੀ ਗੱਲ ਸੁਣਦਾ, ਕਦੀ ਕੋਈ ਸੁਣਦਾ ਹੈ। ਜਿਹੜਾ ਸਮੁੰਦਰ ਦਾ ਪਾਣੀ ਖਾਰਾ ਹੁੰਦਾ ਪਰ ਛੱਪੜ ਨਾਲੋਂ ਫਿਰ ਵੀ ਚੰਗਾ ਹੁੰਦਾ ਹੈ। ਇਸ ਤਰ੍ਹਾਂ ਜਿਹੜਾ ਤ੍ਰਿਕੁਟੀ ਵਿੱਚ ਗਿਆਨ ਮਿਲਦਾ ਹੈ ਉਹ ਗਿਆਨ ਜਿਹੜਾ ਅੱਗੇ ਨਾਲ ਜਾਣ ਵਾਲਾ ਨਹੀਂ ਹੁੰਦਾ, ਨਾ ਉਹ ਹਿਰਦੇ ਵਿੱਚ ਸ਼ਾਂਤੀ ਪੈਦਾ ਕਰਨ ਵਾਲਾ ਹੁੰਦਾ ਹੈ। ਪਰ ਜਿਹੜਾ ਹਿਰਦੇ ਵਿੱਚ ਧਿਆਨ ਲਾ ਕੇ ਸ਼ਬਦ ਦੀ ਵਿਚਾਰ ਕਰਦਾ ਹੈ ਉਹਦੇ ਵਿੱਚ ਜਿਹੜਾ ਗਿਆਨ ਮਿਲਦਾ ਹੈ ਅੰਦਰ ਸ਼ਾਂਤੀ ਪੈਦਾ ਕਰਨ ਵਾਲਾ ਹੁੰਦਾ। ਜੇ ਆਪਾਂ ਛੱਪੜ ਦੇ ਵਿੱਚ ਲੱਭਦੇ ਰਹਾਂਗੇ, ਕਦੀ ਕੁਛ ਪੜ੍ਹਦੇ ਹਾਂ ਕਦੀ ਕੁਝ ਪੜ੍ਹਦੇ ਹਾਂ, ਪਰ ਉਹਦੇ ਵਿੱਚ ਜੇ ਲੱਭਾਂਗੇ ਤੇ ਉਹਦੇ ਵਿੱਚੋਂ ਕੁਝ ਨਹੀਂ ਲੱਭਣਾ, ਉਹਦੇ ਵਿੱਚੋਂ ਸਿਰਫ ਝੂਠੀਆਂ ਫੋਕੀਆਂ ਗੱਲਾਂ ਹਨ। ਤੇ ਇਸ ਕਰਕੇ ਕੋਈ ਭਲਾ ਵੀ ਨਹੀਂ ਕਹੂਗਾ ਤੁਸੀਂ ਸਹੀ ਕੰਮ ਕਰ ਰਹੇ ਹੋ। ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਹੋਰ ਬਾਬਿਆਂ ਦੇ ਪਿੱਛੇ ਤੁਰੇ ਫਿਰਦੇ ਹਾਂ ਤੇ ਉੱਪਰੋਂ ਆਪਾਂ ਸਿੰਘਾਂ ਵਾਲੇ ਕੱਪੜੇ ਪਾਏ ਹੁਣ, ਅੰਮ੍ਰਿਤ ਵੀ ਛਕਿਆ ਹੋਇਆ ਹੈ, ਪੁੱਛਾਂ ਵਾਲੇ ਬਾਬਿਆਂ ਕੋਲ ਜਾਂਦੇ ਆ ਜਾਂ ਹੋਰ ਜਿਨ੍ਹਾਂ ਨੂੰ ਸੱਚ ਦਾ ਗਿਆਨ ਨਹੀਂ ਹੈਗਾ, ਕਬਰਾਂ 'ਤੇ ਤੁਰੇ ਫਿਰਦੇ ਆ ਜਾਂ ਕ੍ਰਿਸਚੀਅਨਾਂ ਕੋਲ ਜਾਂਦੇ ਹੈਗੇ ਆ, ਤਾਂ ਇਹਦਾ ਆਪਾਂ ਨੂੰ ਕੋਈ ਚੰਗੇ ਨਹੀਂ ਕਹਿ ਰਿਹਾ। ਉਹ ਕਹਿ ਰਿਹਾ ਕਿ ਸਿੱਖਾਂ ਦੇ ਕੋਲ ਜਿਹੜਾ ਉਹ ਗਿਆਨ ਨਹੀਂ ਹੈਗਾ ਤਾਂ ਹੀ ਇਹ ਦੂਸਰੇ ਧਰਮਾਂ ਕੋਲ ਜਾ ਰਹੇ ਨੇ। ਪਰ ਇਹਦੇ ਵਿੱਚ ਗੁਰੂ ਦਾ ਜਾਂ ਗੁਰਬਾਣੀ ਦਾ ਕੋਈ ਕਸੂਰ ਨਹੀਂ ਹੈ, ਕਸੂਰ ਆਪਣਾ ਹੈਗਾ। ਗੁਰਬਾਣੀ ਦੇ ਸਹੀ ਅਰਥ ਲੋਕਾਂ ਤੱਕ ਪਹੁੰਚਾਏ ਨਹੀਂ ਹੈ। ਅੱਜ ਕੱਲ੍ਹ ਸਿੱਖਾਂ 'ਤੇ ਜਣਾ ਖਣਾ ਉਂਗਲੀ ਚੁੱਕਦਾ ਹੈ। ਪੋਖਰ ਨੀਰ ਬੁਲੋਈਏ ਮਾਖਣ ਨਹੀਂ ਰੀਸੇ, ਕਿਉਂਕਿ ਛੱਪੜ ਦਾ ਪਾਣੀ ਜਿਹੜਾ ਹੈਗਾ, ਸਾਖੀਆਂ ਹੈਗੀਆਂ, ਹੋਰ ਇਤਿਹਾਸ ਹੈਗਾ, ਜੇ ਇਹਨਾਂ ਨੂੰ ਫਰੋਲਾਂਗੇ, ਇਹਨਾਂ ਵਿੱਚ ਸੱਚ ਲੱਭਣ ਦੀ ਕੋਸ਼ਿਸ਼ ਕਰਾਂਗੇ, ਇਹਨਾਂ ਵਿੱਚੋਂ ਸੱਚ ਨਹੀਂ ਲੱਭਣਾ। ਸੱਚ ਜਿਹੜਾ ਹੈਗਾ ਆਪਣੇ ਮੂਲ ਦਾ ਗਿਆਨ, ਆਤਮ ਗਿਆਨ, ਬ੍ਰਹਮ ਗਿਆਨ, ਉਹਨੂੰ ਸੱਚ ਕਿਹਾ ਹੈਗਾ। ਤੇ ਜੇ ਸੱਚ ਲੱਭਣਾ ਗੁਰਬਾਣੀ ਦੇ ਉਪਦੇਸ਼ ਨੂੰ ਮੰਨਣਾ ਪਵੇਗਾ, ਉਹਦੇ ਵਿੱਚੋਂ ਸੱਚ ਦਾ ਗਿਆਨ ਲੱਭ ਸਕਦਾ ਹੈ। ਦੱਧ ਬਲੋਈਏ ਮੱਖਣ ਰੀਸੇ, ਵੀ ਜੇ ਆਪਾਂ ਗੁਰਬਾਣੀ ਦੇ ਦਹੀਂ ਨੂੰ ਬਲੋਵਾਂਗੇ ਉਹਦੇ ਵਿੱਚੋਂ ਮੱਖਣ ਲੱਭ ਜਾਏਗਾ, ਉਹਦੇ ਵਿੱਚੋਂ ਸੱਚ ਦਾ ਗਿਆਨ ਲੱਭ ਜਾਏਗਾ। ਪਰ ਸਾਖੀਆਂ ਦੇ ਵਿੱਚ ਤਾਂ ਕੁਝ ਵੀ ਨਹੀਂ ਹੈਗਾ, ਸਰੀਰਾਂ ਦੀ ਗੱਲ ਹੈ, ਮਾਇਆ ਦਾ ਗਿਆਨ ਹੈ, ਉਹ ਅੱਗੇ ਨਾਲ ਜਾਣ ਵਾਲਾ ਨਹੀਂ ਹੁੰਦਾ। ਇਸ ਕਰਕੇ ਸੰਗਤ ਅੱਗੇ ਬੇਨਤੀ ਹੈ ਕਿ ਜੇ ਕਿਸੇ ਨੇ ਸੱਚ ਦਾ ਗਿਆਨ ਲੈਣਾ ਹੈ ਤਾਂ ਉਹਨੂੰ ਗੁਰਬਾਣੀ ਦੇ ਉਪਦੇਸ਼ ਨੂੰ ਸੁਣਨਾ ਪਵੇਗਾ, ਮੰਨਣਾ ਪਵੇਗਾ, ਉਹਦੇ ਅਨੁਸਾਰ ਚੱਲਣਾ ਪਵੇਗਾ, ਤੇ ਫਿਰ ਉਹ 'ਤੇ ਗੁਰੂ ਦੀ ਬਖਸ਼ਿਸ਼ ਹੋਏਗੀ ਤੇ ਉਹਨੂੰ ਸੱਚ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।